हेलो, सत श्री अकाल एवरीबडी। की हाल चाल? होप तुसी सारे जने ठीक होवोगे। ते अज असी अपने घर सुखमनी साहब दा पाठ करवाया सी, बाबा जी दा प्रकाश लैके आए सी, धन धन बाबा श्री ग्रंथ साहब जी दा। ते ये रूम दी डेकोरेशन कीती है, चंदोआ साहब लगा है, ते प्रकाश वाले बाबा जी दा आना है। ते आओ चलते हैं, प्रकाश लैके आने बाबा जी दा। ते साडा गुरद्वारा साहब है, गुरुद्वारा श्री गुरु तेग बहादुर जी, तो साढ़े घर के बिल्कुल नाल ही है, नाल की गली जिथों आप प्रकाश लेके आए बाबा जी का। तो इस गुरुद्वारे की लोकेशन है नेहरू कलोनी मजीठा रोड अमृतसर, गली नंबर 5, गुरुद्वारा गुरु तेग बहादुर जी। ਜਾਨ ਤਾਂ ਸਰ ਨਾ ਜਾਣ ਸਰ ਨਾ ਜਾਣ ਤੇਰੀ ਸਭ ਤੋਂ ਵੱਡਾ ਸੁਭਾਅ ਰੱਖੀ ਮੇਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮੇਰਾ ਮੁਜਮੈਂ ਕਿਸ਼ਨ ਨਹੀਂ ਜੁਖਾ ਸੋ ਤੇਰਾ ਰੱਖ ਤੋ ਸੁਣ ਤੇ ਕਿਆ ਲਾਗੀ ਸਤਨਾਮ ਸਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਵਿਸ਼ਕਰਮ ਨਾ ਜਾਣ ਸਾਰ ਨਾ ਜਾਣ ਤੇਰੀ ਸਿੱਖ ਲੱਗ ਸਭ ਤੋਂ ਵੱਡਾ ਸੂਰ ਨਾਨਕ ਜੀ ਮੇਰਾ ਲਾਗੀ ਮੇਰਾ स्टार्टिंग सी भुजिया ते बेसन वाली बर्फी ते नाल चाह ते उस तो बाद सी लंगर की भोग पैन तो बाद सी ਲਓ ਜੀ, ਭੋਗ ਪੈ ਗਿਆ ਆ ਅਤੇ ਪ੍ਰਕਾਸ਼ ਅਸੀਂ ਛੱਡ ਆਏ ਹਾਂ ਬਾਬਾ ਜੀ ਦਾ। ਅਤੇ ਹੁਣ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਲੰਗਰ। ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ, ਲੰਗਰ ਦੇ ਵਿੱਚ ਅਸੀਂ ਕੜੀ, ਚੌਲ ਅਤੇ ਪ੍ਰਸ਼ਾਦੇ ਅਤੇ ਨਾਲ ਸਲਾਦ।
ਤੇ ਗਾਈਸ ਪੱਗ ਕਿਵੇਂ ਦੀ ਲੱਗੀ ਦੱਸਿਓ ਕਮੈਂਟ ਕਰਕੇ, ਕੁੜਤੇ ਪੰਜਾਬੀ ਨਾਲ ਟਮਾਟਰੀ ਪਾ। ਤੇ ਲੰਗਰ ਦੀ ਸਮਾਪਤੀ ਤੋਂ ਬਾਅਦ ਅਸੀਂ ਬਰਤਨ ਵਗੈਰਾ ਵਾਸ਼ ਕੀਤੇ ਤੇ ਗੁਰਦੁਆਰਾ ਸਾਹਿਬ ਦੇ ਕੇ ਆਏ, ਤੇ ਉਸ ਤੋਂ ਬਾਅਦ ਫਿਰ ਅਸੀਂ ਸਾਰਾ ਸਮਾਨ ਜੋ ਟੈਂਟ ਦਾ ਸੀ ਉਹਨਾਂ ਨੂੰ ਦੇ ਕੇ ਆਏ। ਤੇ ਬਲੌਗ ਤੁਹਾਨੂੰ ਕਿਵੇਂ ਦਾ ਦੱਸਿਆ ਕਮੈਂਟ ਕਰਿਓ, ਤੇ ਪੇਜ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਥੈਂਕ ਯੂ ਸੋ ਮਚ ਵੀਡੀਓ ਨੂੰ ਦੇਖਣ ਲਈ।